धरनिया से बैठे ने उन्होंने लिए बहुत आपत्तिजनक टिप्पणी की आ कि किसान नहीं, ये तो मवाली ने, गुंडे ने। मवाली का मवाली शब्द का अर्थ होंगे गुंडे। शब्द ने जिहड़ियां इदां दियां टिप्पणियां वह बीजेपी के किसी एक पहले मंत्री ने नहीं कीतियां, ये इन्हां दा रवाज बन चुका और इन्हां सबक सिखाना पऊगा। हुण उन्हां नूं सवाल करो, उन्हां नूं पुछो कि तुसी भाई तुहानूं मौका दित्ता सी क्यों नहीं तुसी कीता काम, फिर तां तुसी बच जाओगे, तुसी तां कोई सत्ता चाहे नहीं पंजाब। बिल्कुल भाजी, जे सिद्धू साहब अज उन्हां दी ताज पुछ हुई, हालांकि शब्द मैनूं तां बहुत चंगा नहीं लगता, चलो पर इतने जो कोई महल का भी बन जाए प्रधान उस भी ताजपोशी करते हैं, ट्रेंड ही बन गया ताजपोशी हुई है, पर जाते जाते बसों का एक्सीडेंट हो गया जी। अरे सिद्धू साहब ने ओपनली विरोध किया विधानसभा के, जे मैं झूठा तो मेरे से मानहानि का परचा कर दें। कुछ बेनीते अज भी लेखा लैण दे मकसद ना किसानां दी आलोचना करदे ने, पर जान के पर बहुत सिरड़ी ने किसान जिहड़े अज भी दिल्ली दीआं बारूहां ते डटे बैठे ने, दुआवां दे काफले नाल हिक्कां ताण के हिक्कां ताण के। वी बत्ती नवां शहर देख रहे हो, मैं तुहाडा अपना परिवारक मैंबर दिनेश सूरी, तुसीं शेयर तों अंदाज़ा ला लैंदे वीडियो किस बाबत होण वाली है। मनां नूं ठेस पहुंची है जी, क्योंकि कल मनीषा लेखी ने जिहड़े बीजेपी के केंद्रीय मंत्री ने उन्होंने किसानों नूं मवाली कहा, गुंडे कहा, लेकिन जिहड़ी केंद्र सरकार है उन्होंने इन्ना की समझाना चाहुंदे कि अज तुहाडा समा है, पर समा कई वेले इन्ना भी समा नहीं दिंदा कि तुहानूं दुआर ते समा मिल जाए। और ये पॉलिटिक्स चीज़ ही ऐसी है, एक शराब की तरह, कोई इनू टच भी नहीं करता तो कोई इनू छड्डदा ही नहीं। सो उही गल हो चुकी है, इस समय कोई मूँह नहीं लाउंदा तो किसका स्वाद बन गया मूँह का कि हर वेले पॉलिटिक्स ही करना। उन्होंने किसानों नूं मवाली कहा गया जिन्होंने कल पिकनिक मनाने वाले कहें, पर कभी नहीं देखते दे कि नेड़ी झुखड़ चुल्हा हो, चाहे मीह वरदे, चाहे 50 डिग्री सैलसीयस तक टैंपरेचर हो, सड़क तप दी हो, तंदूर बनिया हो, ट्रालिया, फिर भी उत्थे सिरड़ी लोग बैठे ने, उन्होंने तारीफ तो की करनी, पर उन्होंने मवाली क्या इस चीज़ न जी भावना आहत हुई है। और उस करके अच्छा आम आदमी पार्टी ने इतने जरा मनीषा लेखी का पुतला भी फूकया, वो बारे पूरी जानकारी लवेंगे सतनाम सिंह जलवाहा तो, पहले स्वागत करते फिर पूरी गलबात करेंगे। बहुत निघा स्वागत है जलवाहा साहब। बहुत बहुत धन्यवाद जी। PV32 नवांशहर चैनल देख रहे सारे स्रोतों को वाहेगुरू जी का खालसा वाहेगुरू जी की फतेह जी। अन्नदाते की इज्जत करो की तख्ती लैके तुम खड़े हो, वो बारे जरूर थोड़े विचार सुनने चाहागा मैं। देखो दिनेश भाजी, कि जिमें कि आप सारे ने अज दियां अखबारों उत्ते TV चैनलों उत्ते देखिया कि BJP की जिहड़ी एक केंद्रीय मंत्री जिहड़ी सांसद भी आ, BJP की MP मीनाक्षी लेखी, जिन्हें कि बहुत ज़्यादा किसान भरावां लई जिहड़े किसान धरनिया ते बैठे ने उन्हां दे लई बहुत आपत्तिजनक टिप्पणी की आ कि किसान नहीं, ये तो मवाली ने, गुंडे ने। मवाली का मवाली शब्द का अर्थ हुंदा गुंडे। तुसीं मैनूं दसो भई रोज़ साढ़े पिंडां दे विच यार बार्डरां तों लाशां आ रहीं, ठीक है, करीब 550 जिहड़ा किसान आ शहीदियां प्राप्त कर चुक्या, और ये उन्हां लोकां दे उत्ते तुसीं उन्हां लई पॉलिसी तां की बनानी आ, उल्टा तुसीं उन्हां नूं गुंडे दस रहे हो, किन्नी ज़्यादा शर्मनाक गल आ पूरी पार्टी दे लई। इन्हां नूं तुरंत इस जिहड़ी मीनाक्षी लेखी आ उहदे उत्ते एक्शन लेना चाहिए, उन्हें बर्खास्त करना चाहिए, और ये जिहड़ा इदां दिया शब्द ने जिहड़ियां इदां दियां टिप्पणियां वह BJP दे किसी एक पहले मंत्री ने नहीं कीतियां, ये इन्हां दा रवाज बन चुका और इन्हां सबक सिखाना पऊगा हुण। सो आम आदमी पार्टी जिला शहीद भगत सिंह नगर की समुची टीम वालों
ਸਾਡੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਸੰਘਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਇੱਥੇ ਮਨਾਕਸ਼ੀ ਲੇਖੀ ਦਾ ਪੁਤਲਾ ਫੂਕਿਆ ਗਿਆ। ਸੋ ਸਾਡਾ ਮਕਸਦ ਸਿਰਫ ਇੱਕੋ ਹੀ ਆ ਕਿ ਜਿਹੜੇ ਸਾਡੇ ਕਿਸਾਨ ਭਰਾ ਨੇ ਅਸੀਂ ਸਾਰੇ ਹੀ ਖੁਦ ਵੀ ਸਾਡੇ 'ਚੋਂ ਕੋਈ ਰਜਵਾੜਾ ਸ਼ਾਹੀ ਪਾਰਟੀਆਂ 'ਚੋਂ ਨਿਕਲਿਆ ਹੋਇਆ ਲੀਡਰ ਨਹੀਂ, ਅਸੀਂ ਖੁਦ ਵੀ ਆਮ ਘਰਾਂ ਦੇ ਮੁੰਡੇ ਹਾਂ ਔਰ ਕਿਸਾਨੀ ਨਾਲ ਜੁੜੇ ਹੋਏ ਹਾਂ। ਸਿਸਟਮ ਤੋਂ ਅੱਕ ਕੇ ਹੀ ਇੱਧਰ ਆਮ ਆਦਮੀ ਪਾਰਟੀ ਦੇ ਵਿੱਚ ਆਏ ਹਾਂ। ਮੈਂ ਨਾਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ। ਪਿੱਛੇ ਜਾਏ ਬਲਾਚੌਰ ਤੋਂ ਜਲਾਲਪੁਰੀ ਸਾਹਿਬ ਦੀ ਗੱਡੀ ਮਹਿਤਪੁਰ ਲੱਦਣੀ ਇੱਕ ਘਿਰੀ ਗਈ, ਠੀਕ ਹੈ ਜੀ। ਉਹਨਾਂ ਨੇ ਕਿਹਾ ਜੀ ਅਸੀਂ ਪਾਰਟੀਆਂ ਨੂੰ ਬਣ ਨਹੀਂ ਦੇਣਾ ਜੀ, ਇਹ ਪੋਲੀਟੀਕਲ ਪਾਰਟੀ ਜੇ ਵੋ, ਹੈ ਨਾ। ਦੇਖੋ ਮੈਂ ਸਾਰਿਆਂ ਨੂੰ ਕਹਿੰਦਾ, ਕਿਸਾਨ ਭਰਾਵਾਂ ਨੂੰ ਕਹਿੰਦਾ, ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ ਕਿ ਡਟ ਕੇ ਯਾਰ ਵਿਰੋਧ ਕਰੋ ਪਾਰਟੀਆਂ ਦਾ, ਅਸੀਂ ਵੀ ਤੁਹਾਡੇ ਨਾਲ ਆ। ਪਰ ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦਾ ਨੁਕਸਾਨ ਕੀਤਾ, ਜਿਹੜੇ ਅੱਜ ਤੱਕ ਪੰਜਾਬ ਦੇ ਉੱਤੇ ਰਾਜ ਕਰਨ ਵਾਲੀਆਂ ਪਾਰਟੀਆਂ, ਉਹਨਾਂ ਨੂੰ ਭਾਈ ਖੜਾ ਕੇ ਪਿੰਡਾਂ 'ਚ ਵੜਨ ਲੱਗੇ, ਉਹਨਾਂ ਨੂੰ ਸਵਾਲ ਕਰੋ, ਉਹਨਾਂ ਨੂੰ ਪੁੱਛੋ ਕਿ ਤੁਸੀਂ ਭਾਈ ਤੁਹਾਨੂੰ ਮੌਕਾ ਦਿੱਤਾ ਸੀ, ਕਿਉਂ ਨਹੀਂ ਤੁਸੀਂ ਕੀਤਾ ਕੰਮ? ਫਿਰ ਤਾਂ ਤੁਸੀਂ ਬਚ ਜਾਓਗੇ, ਤੁਸੀਂ ਤਾਂ ਕਦੀ ਸੱਤਾ 'ਚ ਆਏ ਨਹੀਂ ਪੰਜਾਬ। ਬਿਲਕੁਲ ਭਾਜੀ, ਜਿਹੜਾ ਬੰਦੇ ਨੂੰ ਕਦੀ ਮੌਕਾ ਹੀ ਨਹੀਂ ਦਿੱਤਾ, ਆਪਾਂ ਪਰਖਿਆ ਹੀ ਨਹੀਂ, ਆਪਾਂ ਉਹਨੂੰ ਕਿੱਦਾਂ ਕਹਿ ਸਕਦੇ ਭਾਈ ਤੂੰ ਵੀ ਗਲਤ ਆ? ਜਿਹੜੀ ਪਾਰਟੀ ਅੱਜ ਬਣੀ, ਨਵੀਂ ਬਣੀ ਆ, ਉਹਨੂੰ ਪਰਖੋ ਤਾਂ ਸਹੀ। ਦਿੱਲੀ ਦੇ ਲੋਕਾਂ ਨੇ ਪਰਖਿਆ, ਅੱਜ ਉੱਥੇ ਦੇਖੋ ਕਿੰਨੇ ਵਧੀਆ ਇਨਕਲਾਬੀ ਅਤੇ ਕ੍ਰਾਂਤੀਕਾਰੀ ਕੰਮ ਹੋ ਰਿਹਾ, ਆਪਾਂ ਨੂੰ ਪਤਾ ਹੀ ਆ। ਇਹ ਜਿਹੜੇ ਮਿਨਿਸਟਰ ਲੋਕ ਨੇ, ਜਿਹੜੇ ਅੱਜ ਮਨਾਕਸ਼ੀ ਲੇਖੀ ਵਰਗੇ ਜਿਹੜੇ ਮੰਤਰੀ ਨੇ, ਸੋ ਇੱਦਾਂ ਦੇ ਮੰਤਰੀ ਇਹ ਤਾਂ ਹੀ ਮੂੰਹ ਪਾੜ ਪਾੜ ਕੇ ਇੱਦਾਂ ਦੀਆਂ ਟਿੱਪਣੀਆਂ ਕਰਦੇ ਨੇ ਕਿ ਸਾਡੇ ਲੋਕਾਂ ਨੇ ਕਦੀ ਬਿਠਾ ਕੇ ਇਹਨਾਂ ਨੂੰ ਕੰਨੋਂ ਫੜ ਕੇ ਸਵਾਲ ਨਹੀਂ ਪੁੱਛੇ। ਅੱਜ ਮੈਂ ਭਗਵੰਤ ਮਾਨ ਦੇ ਵਿਚਾਰ ਸੁਣ ਰਿਹਾ ਸੀ, ਉਹਨਾਂ ਨੇ ਇੱਕ ਐਂਕਰ ਪੁੱਛਦੇ ਸੀ, ਵੱਡੇ ਚੈਨਲ ਦੇ ਐਂਕਰ ਪੁੱਛ ਰਹੇ ਸੀ ਕਿ ਇਹ ਤਾਂ ਕਿਸਾਨਾਂ ਦੇ ਫਾਇਦੇਮੰਦ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਨੇ, ਅਤੇ ਭਗਵੰਤ ਮਾਨ ਨੇ ਇਹੀ ਕਿਹਾ ਸੀ ਕਿ ਸਾਨੂੰ ਇੱਕੋ ਚੀਜ਼ ਦੱਸ ਦਿਉ ਕਿ ਕਿਸਾਨਾਂ ਨੇ ਕਦ ਅੰਦੋਲਨ ਕੀਤਾ ਸੀ ਕਿ ਸਾਨੂੰ ਇਹ ਤਿੰਨ ਕਾਲੇ ਕਾਨੂੰਨ ਜਿਹੜੇ ਚਾਹੀਦੇ ਨੇ ਕਿ ਨਵੇਂ ਬਿੱਲ ਲੈ ਕੇ ਆਓ, ਜਦ ਅਸੀਂ ਚੀਜ਼ ਮੰਗੀ ਹੀ ਨਹੀਂ ਔਰ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਕਿ ਸਾਡੇ ਫਾਇਦੇ ਲਈ ਨਹੀਂ ਆ, ਇਹ ਲਾਭਦਾਇਕ ਨਹੀਂ ਆ ਸਾਡੇ ਲਈ, ਤਾਂ ਕਿਉਂ ਥੋਪਿਆ ਕਿਉਂ ਜਾ ਰਿਹਾ? ਬਿਲਕੁਲ, ਦੇਖੋ ਇੱਕ ਚੀਜ਼ ਸਾਨੂੰ ਚਾਹੀਦੀ ਨਹੀਂ। ਮੰਨ ਲਓ ਤੁਸੀਂ ਕਹਿੰਦੇ ਆ, ਮੈਂ ਤੁਹਾਨੂੰ ਕਹਿੰਦਾ ਰੋਟੀ ਖਾ ਲਓ, ਤੁਸੀਂ ਕਹਿੰਦੇ ਯਾਰ ਮੈਂ ਆਲਰੇਡੀ ਖਾ ਕੇ ਆਇਆ, ਮੈਨੂੰ ਭੁੱਖ ਨਹੀਂ ਹੈ। ਮੈਂ ਤੁਹਾਨੂੰ ਧੱਕੇ ਨਾ ਕਹੀਏ, ਮੈਂ ਨਹੀਂ ਨਹੀਂ ਯਾਰ ਚੱਕ, ਤੂੰ ਚੱਕ ਰੋਟੀਆਂ ਖਾਣੀਆਂ ਹੀ ਪੈਣੀਆਂ ਦੱਸ ਯਾਰ, ਇਹ ਕੋਈ ਤਰੀਕਾ ਯਾਰ, ਇਹ ਕੋਈ ਧੱਕੇਸ਼ਾਹੀ ਆ? ਅਸੀਂ ਇੱਕ ਲੋਕਤੰਤਰਕ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਇੰਨਾ ਧੱਕਾ ਸ਼ਰੇਆਮ ਜਿਹੜੇ ਸਟੇਟ ਦੇ ਅਧਿਕਾਰ ਆ ਉਹਨਾਂ ਸਾਰੇ ਅਧਿਕਾਰਾਂ ਨੂੰ ਮਾਰ ਕੇ ਅੱਜ ਬੀਜੇਪੀ ਮਤਲਬ ਟੋਟਲੀ ਕਾਰਪੋਰੇਟ ਘਰਾਣੇ ਵੀ ਆ ਜਾਣਗੇ ਜੀ, ਬਰਾਬਰ ਮੰਡੀ ਜਦ ਬਿਠਾ ਦੇਣੀ ਆ ਤਾਂ ਵੀ ਸਾਨੂੰ MSP ਜਿਹੜੀ ਉਹਦੇ 'ਤੇ ਵੀ ਗਰੰਟੀ ਲਿਖ ਕੇ ਨਹੀਂ ਨਾ ਦਿੱਤੀ ਜਾ ਰਹੀ, ਹਾਲੇ ਸ਼ਬਦਾਂ 'ਚ ਓਰਲੀ ਕਹਿ ਰਿਹਾ, ਲਿਖ ਕੇ ਜਿਹੜੀ ਗਰੰਟੀ ਨਹੀਂ ਦਿੱਤੀ ਜਾ ਰਹੀ MSP ਵੀ। ਇਹ ਸਾਰਾ ਭਾਜੀ ਪ੍ਰੋਪੋਗੰਡਾ ਜੀ ਜਿਹੜੇ ਕਾਰਪੋਰੇਟ ਘਰਾਣਿਆਂ ਵੱਲੋਂ ਆ। ਤੁਸੀਂ ਅੱਜ ਤੱਕ ਦੇਖ ਲਓ ਜਿਹੜਾ ਵੀ ਸੈਕਟਰ ਅੱਜ ਤੱਕ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਗਿਆ, ਆ ਪਿਛਲੇ ਸਾਲ ਸਰੋਂ ਜਿਹੜੀ ਸੀਗੀ ਉਹ ਟੋਟਲੀ ਕਾਰਪੋਰੇਟ ਘਰਾਣਿਆਂ ਨੇ ਆਪਣੇ ਕੈਪਚਰ ਕਰ ਲਈ। ਪਿਛਲੇ ਸਾਲ ਜਿਹੜਾ ਸਰੋਂ ਦੀ ਤੇਲ ਦਾ ਬੋਤਲ ਜਿਹੜੀ 70-80 ਰੁਪਏ ਦੀ ਸੀ, ਅੱਜ ਉਹ ਨੀਅਰ ਅਬਾਊਟ 200 ਰੁਪਏ ਦੀ ਮਿਲਦੀ ਆ ਜੀ। ਉਹਦਾ ਕਾਰਨ ਹੀ ਇਹ ਆ ਕਿ ਉਹ ਕਾਰਪੋਰੇਟ ਘਰਾਣਿਆਂ ਨੇ ਪੂਰੇ ਦੇਸ਼ ਦੇ ਵਿੱਚੋਂ ਸਰੋਂ ਜਿਹੜੀ ਚੱਕ ਲਈ, ਸਟੋਰ ਕਰ ਲਈ, ਔਰ ਅੱਜ ਜਿਹੜਾ ਰੇਟ ਉਹਨਾਂ ਦੀ ਮਨਮਰਜ਼ੀ ਦਾ ਮਿਲ ਰਿਹਾ। ਪਰ ਜਲਵਾ ਸਾਹਿਬ ਇੱਕ ਚੀਜ਼ ਦੱਸੋ, ਜਿਹੜੀ ਸਾਡੀ ਧਰਤੀ ਆ ਬੜੀ ਜਰਖੇਜ਼ ਹੈ, ਹਾਲਾਂਕਿ ਅਸੀਂ ਇੱਕ ਹੋਰ ਮੁੱਦਾ ਵੀ ਚੱਕਣਾ ਕਿ ਫਰੂਟ ਵਾਲੇ ਦਰਖਤ ਲਗਾਉਣੇ ਚਾਹੀਦੇ ਜਿਹੜੇ ਫਰੂਟ ਉਗਾਉਂਦੇ ਨੇ, ਪਰ ਸਿਰਫ ਕਣਕ ਝੋਨੇ 'ਤੇ ਹੀ MSP ਦੀ ਅਗਰ ਗਰੰਟੀ ਨਾ ਹੁੰਦੀ, ਬਾਕੀ ਆਈਟਮਸ 'ਤੇ ਵੀ ਹੁੰਦੀ, ਫੂਡ ਆਈਟਮਸ 'ਤੇ, ਤਾਂ ਲੋਕ ਹੋਰ ਕੁਛ ਵੀ ਉਗਾਉਂਦੇ, ਉਹਨਾਂ ਨੂੰ ਜਾਣ ਬੁੱਝ ਕੇ ਝੋਨੇ 'ਤੇ ਕਣਕ ਵੱਲ ਜਿਹੜਾ ਧਿਆਨ ਉੱਧਰ ਹੀ ਕੇਂਦਰਿਤ ਕਰ ਦਿੱਤਾ ਗਿਆ। ਅੱਜ ਤੱਕ ਝੋਨਾ ਔਰ ਕਣਕ ਸਾਨੂੰ ਸਾਡੀ ਫਸਲ ਹੀ ਨਹੀਂ ਸੀਗੀ, ਝੋਨਾ ਤਾਂ ਉਹ ਸਟੇਟਾਂ ਦੀ ਫਸਲ ਆ ਜਿੱਥੇ ਮੀਂਹ ਬਹੁਤ ਪੈਂਦੇ ਆ, ਜਾਣ ਬੁੱਝ ਕੇ ਸਾਡੀ ਧਰਤੀ ਹੇਠਲੇ ਪਾਣੀ ਨੂੰ ਖਤਮ ਕਰਨ ਲਈ। ਇਹ ਅੱਜ ਨਹੀਂ, ਪਿਛਲੇ ਮਤਲਬ ਆਜ਼ਾਦੀ ਤੋਂ ਬਾਅਦ ਦੀਆਂ ਪੰਜਾਬ ਨੂੰ ਖਤਮ ਕਰਨ ਦੀਆਂ ਜਿਹੜੇ ਇਹ ਅਣਖੀ ਲੋਕ ਨੇ, ਜਦੋਂ ਜਦੋਂ ਵੀ ਅੱਜ ਤੱਕ ਕਦੀ ਵੀ ਇਹਨਾਂ ਧਨਾੜ ਲੋਕਾਂ ਨੂੰ ਰੋਕਿਆ ਜਾਂ ਇਹਨਾਂ ਨੂੰ ਮਨਮਰਜ਼ੀ ਕਰਨ ਤੋਂ ਠੋਕ ਵਜਾ ਕੇ ਜਵਾਬ ਦਿੱਤਾ ਤਾਂ ਪੰਜਾਬੀਆਂ ਨੇ ਦਿੱਤਾ। ਇਹ ਪਹਿਲੇ ਦਿਨ ਤੋਂ ਜ਼ਿਆਦਾ ਦੇਸ਼ ਆਜ਼ਾਦ ਹੋਇਆ, ਉਹ ਤੋਂ ਵੀ ਪਹਿਲਾਂ ਮੁਗਲਾਂ ਸਮੇਂ, ਇਹ ਸਾਡੇ ਪੰਜਾਬੀ ਹਮੇਸ਼ਾ ਅੱਖਾਂ 'ਚ ਰੜਕਦੇ ਆ ਇਹਨਾਂ ਦੇ, ਜਿਹੜੇ ਵੱਡੇ ਵੱਡੇ ਧਨਾੜ ਲੋਕ ਜਿਹੜੇ ਦੇਸ਼ ਉੱਤੇ ਰਾਜ ਕਰਨ ਵਾਲੇ ਰਾਜੇ ਨੇ। ਸੋ ਇਹ ਪਹਿਲਾਂ ਤੋਂ ਜਿਹੜੀਆਂ ਪਾਲਿਸੀਆਂ ਆ ਪੰਜਾਬ ਨੂੰ ਖਤਮ ਕਰਨ ਲਈ ਬਣਾਈਆਂ ਜਾ ਰਹੀਆਂ, ਔਰ ਅੱਜ ਵੀ ਜਿਹੜੇ ਇਕੱਲੀ ਝੋਨੇ ਔਰ ਕਣਕ ਦੀ ਫਸਲ ਉੱਤੇ MSP ਦੀ ਗੱਲ ਨਹੀਂ ਹੈਗੀ, ਇਹ ਦੇਖੋ ਅਸੀਂ ਇੱਥੇ ਕੁਛ ਵੀ ਸਾਨੂੰ ਸਰਕਾਰ ਸਾਨੂੰ ਰੇਟ ਦੇਵੇ। ਹੁਣ ਆਪਾਂ ਸਬਜ਼ੀਆਂ ਦੀ ਗੱਲ ਕਰਦੇ ਹਾਂ, ਆਹ ਮੇਰਾ ਵੀਰ ਖੜਾ ਇੱਥੇ ਗੁਰਦੇਵ ਸਿੰਘ ਜੀ ਮੀਰਪੁਰ ਤੋਂ, ਇਹ ਸਬਜ਼ੀ ਦਾ ਕੰਮ ਕਰਦੇ ਆ। ਪਿੱਛੇ ਇਹਨਾਂ ਨੇ ਗੋਭੀ ਬੀਜੀ ਸੀਗੀ, ਕਰੀਬ 10 ਕਿੱਲਿਆਂ 'ਚ ਗੋਭੀ ਲਾਈ, ਔਰ ਆਖਰ ਨੂੰ ਹਾਲਾਤ ਇਹ ਬਣ ਗਏ ਕਿ ਗੋਭੀ ਦੀ ਜਿਹੜੀ ਤੜਾਈ ਸੀਗੀ ਉਹ ਵੀ ਪੂਰੇ ਕਿੱਲੇ 'ਚੋਂ ਤੜਾਈ ਵੀ ਨਹੀਂ ਮਤਲਬ ਨਿਕਲਦੀ ਸੀ, ਉਲਟਾ ਇਹਨਾਂ ਨੂੰ ਤੜਾ ਕੇ ਉਹ ਸੜਕ ਦੇ ਵਿੱਚ ਸਿੱਟਣੀ ਪਈ। ਜਦੋਂ ਆਪਾਂ ਕਿਸੇ ਚੀਜ਼ ਦੇ ਉੱਤੇ
ਤੇ ਕਿਸੇ ਫਸਲ ਦੇ ਉੱਤੇ ਰੇਟ ਨਿਰਧਾਰਿਤ ਕਰਕੇ ਕਿਸਾਨ ਨੂੰ ਚੰਗਾ ਮੁੱਲ ਨਹੀਂ ਦਵਾਂਗੇ ਤਾਂ ਮਜਬੂਰਨ ਕਿ ਉਹ ਜਿਹਦਾ ਰੇਟ ਨਿਰਧਾਰਿਤ ਹੈਗਾ ਫਸਲ ਦਾ ਉਹਦੇ ਤੇ ਆਊਗਾ ਉਹੀ ਵੇਚੂਗਾ। ਅੱਛਾ ਕਲਾਸ ਵਾਲ ਪੁੱਛਣਾ ਸਿੱਧੂ ਸਾਹਿਬ ਅੱਜ ਉਹਨਾਂ ਦੀ ਤਾਜ ਪੁੱਛ ਹੋਈ ਹਾਲਾਂਕਿ ਸ਼ਬਦ ਮੈਨੂੰ ਤਾਂ ਬਹੁਤਾ ਚੰਗਾ ਨਹੀਂ ਲੱਗਦਾ ਚਲੋ ਪਰ ਇੱਥੇ ਜੇ ਕੋਈ ਮਹੱਲੇ ਦਾ ਵੀ ਬਣ ਜਾਵੇ ਪ੍ਰਧਾਨ ਉਹਦੀ ਵੀ ਤਾਜ ਪੁੱਛ ਹੀ ਕਰਦੇ ਨੇ ਟ੍ਰੈਂਡ ਹੀ ਬਣ ਗਿਆ ਤਾਜ ਪੁੱਛ ਹੋਈ ਆ ਪਰ ਜਾਂਦੇ ਜਾਂਦੇ ਬੱਸਾਂ ਦਾ ਐਕਸੀਡੈਂਟ ਹੋ ਗਿਆ ਜੀ ਇੱਕ ਪਾਸੇ ਤਾਂ ਅਸੀਂ ਆਪਣੀ ਤਾਜ ਪੁੱਛੀ ਕਰ ਇੱਕ ਪਾਸੇ ਜਿਹੜੇ ਸਪੋਰਟਰਸ ਦੇ ਉਹ ਐਕਸੀਡੈਂਟ ਹੋਣ ਕਰਕੇ ਤਿੰਨ ਲੋਕ ਤਾਂ ਕਾਂਗਰਸ ਦੇ ਸੀ ਜਿਹੜੇ ਸਪੋਰਟਰ ਸੀ ਉਹਨਾਂ ਦੀ ਡੈਥ ਹੋ ਗਈ ਆ ਦੋ ਅਲੱਗ ਨੇ ਔਰ ਜਿਹੜਾ ਨੁਕਸਾਨ ਹੋਇਆ ਬੱਸਾਂ ਦਾ ਜਿਹੜੇ ਲੋਕ ਸੱਟਾਂ ਲੱਗੀਆਂ ਨੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਜਿਹੜੇ ਵੀਰ ਜਿਹੜੇ ਮੌਤ ਦੇ ਮੂੰਹ 'ਚ ਗਏ ਨੇ ਉਹਨਾਂ ਦੇ ਨਾਲ ਅਸੀਂ ਦਿਲੋਂ ਹਮਦਰਦੀ ਆ ਅਤੇ ਸਾਡੀ ਪੂਰੀ ਪਾਰਟੀ ਵੱਲੋਂ ਉਹਨਾਂ ਦੇ ਨਾਲ ਉਹਨਾਂ ਪਰਿਵਾਰਾਂ ਦੇ ਲਈ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਿਹੜੀ ਦੂਜੀ ਗੱਲ ਤਾਜਪੋਸ਼ੀ ਦੀ ਆ ਕਿ ਯਾਰ ਪੌਣੇ 5 ਸਾਲ ਨਿਕਲ ਚੁੱਕੇ ਨੇ ਸਿੱਧੂ ਸਾਹਿਬ ਤੇ ਮੈਂ ਤਾਂ ਹੈਰਾਨ ਆ ਯਾਰ ਉਹ ਬੰਦਾ ਗੱਲਾਂ ਕੀ ਮਾਰਦਾ ਕਹਿੰਦਾ ਕੀ ਆ ਕਰਦਾ ਕੀ ਆ ਹੁਣ ਕੀ ਸਾਰੇ ਮੁੱਦੇ ਖਤਮ ਹੋ ਗਏ ਪੰਜਾਬ ਦੇ ਕਦੀ ਉਹ ਸੋਨੀਆ ਗਾਂਧੀ ਦੇ ਪੈਰਾਂ 'ਚ ਡਿੱਗੀ ਜਾਂਦਾ ਕਦੀ ਮੋਦੀ ਦੇ ਪੈਰਾਂ 'ਚ ਡਿੱਗੀ ਜਾਂਦਾ ਆ ਹੁਣ ਪਿੱਛੇ ਜੇ ਪਰਸੋਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਪਰਸੋਂ ਉਹ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਨਤਮਸਤਕ ਹੋ ਕੇ ਗਏ ਨੇ ਚੰਗੀ ਗੱਲ ਆ ਹੋਣਾ ਚਾਹੀਦਾ ਹਰੇਕ ਨੂੰ ਹੋਣਾ ਚਾਹੀਦਾ ਇਹਨਾਂ ਨੇ ਔਨ ਰਿਕਾਰਡ ਆ ਵਿਧਾਨ ਸਭਾ ਦੀ ਜਿਹੜੀ ਮੈਂ ਗੱਲ ਦੱਸਣ ਲੱਗਾ ਉੱਥੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਇਹ ਮੁੱਦਾ ਚੱਕਿਆ ਸੀ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਇਹ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਇਹ ਲੀਗਲੀ ਕਰੋ ਪੇਪਰਾਂ 'ਚ ਕਰੋ ਕਿ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਦਾ ਕਰਾਰ ਉਹਨਾਂ ਨੂੰ ਦਿਓ ਪਰ ਸਿੱਧੂ ਸਾਹਿਬ ਨੇ ਓਪਨਲੀ ਵਿਰੋਧ ਕੀਤਾ ਸੀ ਵਿਧਾਨ ਸਭਾ ਦੇ ਵਿੱਚ ਜੇ ਮੈਂ ਝੂਠਾ ਤਾਂ ਮੇਰੇ 'ਤੇ ਮਾਨਹਾਨੀ ਦਾ ਪਰਚਾ ਕਰ ਦੇਣ ਇਹ ਉਹੀ ਬੰਦਾ ਜਿਹੜਾ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ 'ਚ ਪੈ ਪੈ ਕੇ ਕਹਿੰਦਾ ਜੀ ਅਸੀਂ ਤਾਂ ਤੁਹਾਡੇ ਸੁਪਨਿਆਂ 'ਤੇ ਇਨਕਲਾਬ ਜਿੰਦਾਬਾਦ ਕਰਾਂਗੇ ਪਰ ਇਸੇ ਬੰਦੇ ਨੇ ਵਿਰੋਧ ਕੀਤਾ ਸੀ ਕਿ ਸ਼ਹੀਦੀ ਦਾ ਦਰਜਾ ਇਹਨਾਂ ਨੂੰ ਦੇਣ ਦੀ ਕੀ ਲੋੜ ਆ ਇਹ ਤਾਂ ਪਹਿਲਾਂ ਹੀ ਲੋਕਾਂ ਦੇ ਦਿਲਾਂ 'ਚ ਘਰ ਕਰ ਗਏ ਨੇ ਇਹ ਤਾਂ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਨੇ ਪਰ ਕਿਉਂ ਬਈ ਕਾਗਜ਼ਾਂ 'ਚ ਕਿਉਂ ਨਹੀਂ ਯਾਰ ਉਹਨੂੰ ਸ਼ਹੀਦੀ ਦਾ ਦਰਜਾ ਮਿਲਣਾ ਚਾਹੀਦਾ ਸੰਵਿਧਾਨ ਦੇ ਵਿੱਚ ਸਾਡੇ ਕਾਨੂੰਨ ਦੇ ਵਿੱਚ ਜਿਹੜਾ ਤੁਸੀਂ ਅੱਜ ਤੱਕ ਬਾਕੀ ਜਿੰਨੇ ਵੀ ਸ਼ਹੀਦ ਹੋਏ ਨੇ ਉਹਨਾਂ ਨੂੰ ਤੁਸੀਂ ਆਪਣੇ ਸਾਰੇ ਹੀ ਪੇਪਰਾਂ ਦੇ ਵਿੱਚ ਸ਼ਹੀਦ ਗਿਣਿਆ ਹੋਇਆ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਇਹਨਾਂ ਨੂੰ ਲੀਗਲੀ ਤੌਰ 'ਤੇ ਸ਼ਹੀਦ ਮੰਨਣ ਦੇ ਵਿੱਚ ਕੀ ਇਤਰਾਜ਼ ਆ ਬਾਈ ਇਹ ਬੰਦੇ ਨੇ ਉਦੋਂ ਵਿਰੋਧ ਕੀਤਾ ਸੀ ਔਨ ਰਿਕਾਰਡ ਚਾਹੇ ਕੋਈ RTI ਪਾ ਕੇ ਖੜਾ ਲਵੇ। ਚਲੋ ਤੁਹਾਡੀ ਗੱਲ ਤੋਂ ਮੈਨੂੰ ਹੋਰ ਗੱਲ ਚੇਤੇ ਆ ਗਈ ਜਿਹੜੇ ਲੋਕ ਕਮੈਂਟਸ ਕਰ ਰਹੇ ਨੇ ਕੋਈ ਤਾਂ ਇਹ ਵੀ ਕਹਿੰਦੇ ਨੇ ਬਰਾਤ ਹੋਈ ਆ ਬਸ ਲਾੜਾ ਬਦਲ ਗਿਆ ਤਾਂ ਸੰਘਾ ਸਾਹਿਬ ਤੁਸੀਂ ਅੱਗੇ ਆ ਜਾਓ ਤੁਸੀਂ ਜਿਹੜੇ ਜ਼ਰੂਰ ਵਿਚਾਰ ਪੇਸ਼ ਕਰ ਦਿਓ ਤੁਹਾਡੀ ਅਗਵਾਈ ਹੇਠ ਜਿਹੜੇ ਇੱਥੇ ਪਹੁੰਚੇ ਨੇ ਸਾਰੇ। ਸਰ ਪਹਿਲਾਂ ਤਾਂ ਮੈਂ ਤੁਹਾਡਾ PV ਬੱਤੀ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜਿਹੜੀ ਸਾਡੀ ਗੱਲ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ। ਬਾਕੀ ਗੱਲ ਰਹੀ ਮੀਨਾਕਸ਼ੀ ਦੀ, ਮੀਨਾਕਸ਼ੀ ਲੇਖੀ ਨੇ ਜਿਹੜਾ ਜੋ ਬੋਲਿਆ ਇਹ ਤੋਂ ਮਾੜੇ ਸ਼ਬਦ ਮੇਰਾ ਖਿਆਲ ਹੋਰ ਕੋਈ ਸਾਡੇ ਜਿੰਨੇ ਵੀ ਸਾਡੇ ਬੋਲੂਗੇ ਅਸੀਂ ਉਹਦੇ ਖਿਲਾਫ ਖੜਾਂਗੇ। ਦੂਸਰੀ ਗੱਲ ਇਹ ਆ ਜਿਹੜੇ ਸਾਡੇ ਕਿਸਾਨ ਵੀਰ 8 ਮਹੀਨੇ ਤੋਂ ਦਿੱਲੀ ਵਿੱਚ ਬੈਠੇ ਆ ਸਾਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਕਿ ਉਲਟਾ ਸਾਨੂੰ ਇਹ ਜਵਾਬ ਦੇਣੇ ਚਾਹੀਦੇ ਗੱਲਾਂ ਕਰਨੀਆਂ ਚਾਹੀਦੀਆਂ ਜਦਕਿ ਅੰਨਦਾਤਾ ਜਿਹੜਾ ਉਹ ਸਾਨੂੰ ਸਭ ਤੋਂ ਪਹਿਲਾਂ ਆ ਕਿਉਂਕਿ ਉਹ ਜੇ ਸਰਕਾਰਾਂ ਨਹੀਂ ਮੰਨਦੀਆਂ ਬਾਅਦ ਦੀ ਗੱਲ ਹੈ ਪਰ ਜਿਹੜੇ ਕਾਲੇ ਕਾਨੂੰਨ ਆ ਜੇ ਉਹ ਨਹੀਂ ਵਾਪਸ ਕਰਦੇ ਤਾਂ ਅਸੀਂ ਹਮੇਸ਼ਾ ਹੀ ਆਮ ਆਦਮੀ ਪਾਰਟੀ ਵੱਲੋਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਜਦੋਂ ਵੀ ਮਰਜ਼ੀ ਸੱਦਣ ਅਸੀਂ ਤਿਆਰ ਹਾਂ। ਚਲੋ ਬਹੁਤ ਸ਼ੁਕਰੀਆ ਪਰ ਗੱਲ ਫਿਰ ਉੱਥੇ ਖੜ੍ਹੀ ਕਿਉਂਕਿ ਬੈਠਕਾਂ ਪਹਿਲਾਂ ਵੀ ਹੋ ਚੁੱਕੀਆਂ ਨੇ ਕਿਸਾਨ ਇਹ ਕਹਿੰਦੇ ਨੇ ਕਿ ਅਸੀਂ ਕਾਲੇ ਕਾਨੂੰਨ ਰੱਦ ਕਰਾਉਣੇ ਆ ਮੀਟਿੰਗ ਤਾਂ ਹੋਏਗੀ ਲੇਕਿਨ ਤੋਮਰ ਸਾਹਿਬ ਕਹਿੰਦੇ ਨੇ ਕਿ ਜੇ ਕਾਲੇ ਕਾਨੂੰਨ ਵਾਪਸ ਕਰਨ ਦੀ ਗੱਲ ਕਰਨੀ ਹੈ ਫਿਰ ਮੀਟਿੰਗ ਦਾ ਫਾਇਦਾ ਕੀ ਆ ਤਾਂ ਸਿੱਟਾ ਕਦੀ ਨਹੀਂ ਕੋਈ ਨਿਕਲਦਾ ਕਿਉਂਕਿ ਉਹ ਕਾਲੇ ਕਾਨੂੰਨ ਰੱਦ ਨਹੀਂ ਕਰਨਾ ਚਾਹੁੰਦੇ ਅਤੇ ਕਿਸਾਨ ਅੜੇ ਨੇ ਕਿ ਜਾਂ ਜਿੱਤਾਂਗੇ ਜਾਂ ਫਿਰ ਮਰਾਂਗੇ। ਤੁਸੀਂ ਬਣੇ ਰਹਿਣਾ ਵੀ 32 ਨਵਾਂ ਸ਼ਹਿਰ ਨਾਲ ਆਪਣੇ ਛੋਟੇ ਵੀ ਦਿਨੀ ਸੂਰੀ ਕੈਮਰਾ ਪਰਸਨ ਵਿਜੇ ਕੁਮਾਰ ਨੂੰ ਇਜਾਜ਼ਤ ਦਿਓ ਬਹੁਤ ਜਲਦੀ ਫਿਰ ਤਰਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।